बहुत ही सत्कारित समूह लेक्चरर साहबान अते प्यारे विद्यार्थी साथियों, अज दे इस लैक्चर च मैं ते मेरे साथी तजिंदर सिंह जनसंख्या तब्दीली दे निर्धारकों उपर गल करांगे। सो बहुता समा ना लैंदा होया, सो अज असी जिहड़ा विशा गल कर रहे हैं, सो बड़ा भखदा विशा है, पॉपुलेशन नाल रिलेटेड है। सो अज असी गल करांगे जनसंख्या तब्दीली दे निर्धारक। सो मैं सरदार तजिंदर सिंह जी नूं बेनती करांगा कि सो विद्यार्थियों नाल है जिहड़ा ਉਹ ਜਨਸੰਖਿਆ ਤਬਦੀਲੀ ਦੇ ਨਿਰਧਾਰਕਾਂ ਬਾਰੇ ਗੱਲ ਕਰਨ। ਸੋ ਇਸ ਤੋਂ ਪਹਿਲਾਂ ਕਿ ਅਸੀਂ ਟੋਪਿਕ ਬਾਰੇ ਵਿਸਥਾਰਪੂਰਵਕ ਗੱਲ ਕਰੀਏ, ਸੋ ਸਭ ਤੋਂ ਪਹਿਲਾਂ ਇੱਕ ਸੰਖੇਪ ਜਾਣਕਾਰੀ ਹੈ ਜਿਹੜੀ ਸਰਦਾਰ ਤੇਜਿੰਦਰ ਸਿੰਘ ਜੀ ਅੱਜ ਤੁਹਾਨੂੰ ਦੇਣਗੇ, ਅਤੇ ਉਸ ਤੋਂ ਬਾਅਦ ਅਸੀਂ ਇਸ ਜਿਹੜਾ ਟੋਪਿਕ ਹੈ ਉਹ ਸ਼ੁਰੂ ਕਰਾਂਗੇ। ਤੇਜਿੰਦਰ ਸਿੰਘ ਜੀ, जनसंख्या तब्दील करने बहुत महत्वपूर्ण रोल अदा कर रहे हैं, उस जानना सब तो पहला जरूरी है कि पॉपुलेशन की स्टडी क्यों की जा रही है। जोग्राफी जनसंख्या की स्टडी करना जरा सब तो ज्यादा बड़ा फैक्टर है, क्योंकि मैनेजर के वर्ड देखा जाता है कि हर चीज इंसान के आले दुआले घूमती है, मनुख के आले दुआले घूमती है। सो मैन जरा सेंटर ऑफ एवरीथिंग, जो भी असं करते हैं मनुखता की भलाई लिए, एक आम इंसान की भलाई लिए करते हैं। सो ये क्यों स्टडी किया जाता? सब तो पहला तो पिछले 100 साल के समय दौरान अगर तुम देखो तो जब तक जनसंख्या का बेतहाशा तेजी वाधा हो जो इनबैलेंस है उसको खत्म करने पॉपुलेशन बारे जानना बहुत जरूरी है। और तीसरा है कि जो संसार की अलग अलग ममालिक अंदर जो वसों है, जो आबादी है, वातावरण के उपर की प्रभाव पैदा है, उसके इंपैक्ट को स्टडी करने वास्ते भी सानू सब तो पहला असीं स्टडी करदे हां कि पापुलेशन दे किहड़े किहड़े निर्धारक है, किहड़े किहड़े फैक्टर जिहड़े पापुलेशन डिटरमिन करदे आ, उह है 3 फैक्टर्स। नोट कर लो सारे प्यारे बच्चे, एक है जन्मदर क्रूड बर्थ रेट, दूसरा है क्रूड डेथ रेट, और तीसरा है माइग्रेशन। सो आपां इन्हां नूं एक एक करके स्टडी करदे हां। सब तो पहला तुसीं इह देखो कि क्रूड बर्थ रेट किहनूं कहिंदे आ। सो क्रूड बर्थ रेट जिहड़ी आ, इट इज़ ए simplest but the most common measure to express the human fertility. It is expressed in terms of number of births in a year per 1,000 of the median population. Now it may be pointed out that only live births during a year are to be taken into account. Matlab kehnda ke nu assi punjabi vich study kar liye, assi apne angrezi wale vidyarthiyan waste vi naal definitions sanu de javange ke ek saal de vakfe dauran कुल पैदा हुए बच्चों की जी गिणती है उन्होंने करोड बर्थ रेट कहने, कच्ची जन्म दर कहने। यदा फार्मूला स्क्रीन पर देख रहे हो, नोट कर लो कि करोड बर्थ रेट या CBR इज इक्वल टू टोटल लाइव बर्थ डिवाइडेड बाय टोटल पापूलेशन मल्टीप्लाई बाय 1,000। 1,000 नाल असीं नूं गुणा कर देना है टोटल लाइव बर्थ डिवाइडेड बाय टोटल पापूलेशन और मल्टीप्लाई बाय 1,000। यह होगी तुहाडी कच्ची जन्म की दर। सो जन्म दर जी बड़ी इंपॉर्टेंट है स्टडी करना, क्योंकि किसी भी देश की जी अगर बर्थ रेट ज्यादा आ तो उतों की पापुलेशन वधेगी। सो पापुलेशन चेंज जो आता है, चाहे वह नैगेटिव हो या पॉजिटिव, उन्होंने असी स्टडी करते हैं पापुलेशन के। सो कि 10 साल के वक्फे दौरान जनसंख्या के आई तब्दीली असी जनसंख्या तब्दीली कहने,
पॉपुलेशन चेंज कहने ये भी नोट कर लो, सिंपल डेफिनेशन है, क्योंकि भारत के अंदर और दुनिया के काफी ममालिक के अंदर जनसंख्या की जो अभी स्टडी करते हैं, सेंसस काउंट करते हैं, जनगणना करते हैं, मरदमशुमारी करते हैं, जिनों असं उर्दू के मरदमशुमारी कहने या बसों की जी गिणती है वह करते हैं, वह 10 साल के वक्फे के दौरान करते हैं। जिस तरह साढ़े 2001 जनसंख्या के जो सेंसस अकाउंट होए थे, फिर 2011 के और हुण 2021 दे जी जनसंख्या की गिणती होनी हर 10 साल बाद जी की जाती है। अगर भारत के पॉपुलेशन सेंसिस के इतिहास की गल करिए, सब तो पहला जेडे सेंसिस काउंटिंग हुए थे उदो ब्रिटिश सरकार से, वह 1871 हुए थे, बट जो सक्सैसफुल पॉपुलेशन काउंटिंग हुई थी 1881 तो शुरू हुई थी। सो 1881 ऑनवर्ड्स अज तक असं हर 10 साल के वक्फे दौरान जी जनसंख्या की स्टडी करते हैं, गिणते हैं किन्ने पॉपुलेशन अगर इनक्रीज हुई है या डिक्रीज हुई है, वैदर द चेंज इज नैगेटिव और पॉजिटिव। सो दिस इज टू बी स्टडीड आफ्टर एवरी 10 ईयर इंटरवल। साडा भारत सरकार का जो सेंसिस डिपार्टमेंट है, जनगणना विभाग है, वह की जिम्मेवारी है कि वह हर 10 साल बाद जनसंख्या जी स्टडी करे। नैक्सट आ जाता है क्रूड डैथ रेट। सो क्रूड डैथ रेट का मतलब है कि एक साल के वक्फे दौरान कुल मरण वाले लोगों की जी गिणती है, किन्ने लोगों की प्रति हजार व्यक्तियों पिछे मौत हो जाती है, उन्होंने असं क्रूड डैथ रेट कहने। सो क्रूड डैथ रेट या CDR इज इक्वल टू टोटल नंबर ऑफ डैथ डिवाइडेड बाय टोटल पॉपुलेशन एंड मल्टीप्लाई बाय 1000। मतलब कि कच्ची मौत दर बराबर है कुल मौतां एक साल के वक्फे दौरान किन्नी हुई हैं, तकसीम उन्हों कर देना असं कुल जनसंख्या नाल और उन्हों गुणा कर देने 1000 दे नाल। इस तरीके नाल साड़ी जिहड़ी आ क्रूड डैथ रेट जिहड़ी उह सामने साडे कोल आ जांदी है। अगर किसी मुल्क की या किसी भी खेत्र की जोग्राफी दे विच, क्योंकि इट्स अ स्पेशियल स्टडी है याद रखना, अगर किसी इलाके की अगर मौत की दर ज्यादा है, डैथ रेट ज्यादा है, तो इट मीनस के वो देश जोड़ा है उसके विच कोई ना कोई प्रॉब्लम है, चाहे वह सोशल अनरेस्ट हो गई या उत्थे कोई एपीडेमिक फैल गई है, जो अज के दौर पेंडेमिक कोरोना पेंडेमिक का दौर है, उसके विच तुसी देखो कि अमेरिका दे विच लगभग 16 लाख के करीब करीब मौत जड़ियां हो चुकी हैं। सो काफ़ी ज्यादा वड्डी गिणती दे विच लोगों की जी मौत हो रही है। एशिया दे विच भारत जिहड़ा काफ़ी ज्यादा इफेक्टेड मुल्क है, जिथे कि अज की अगर गिनती करिए 8.5 लाख तो ज्यादा मरीज जेडे कोरोना पॉजिटिव हो चुके हैं। भारत अमेरिका ब्राजील तो बाद तीसरे नंबर पर पहुंच गया है। सो या अगर पेंडेमिक है या कोई सोशल अनरेस्ट है, अगर सीरिया के उदाहरण तुम लै लो, कि लड़ाई लगी हुई है, पॉपुलेशन नहीं है, माइग्रेट कर जाएगी उतों। सो अगर मौत की दर ज्यादा है तो वह नैगेटिव ग्रोथ ऑफ पॉपुलेशन होएगी। अगर किसी देश की पॉजिटिव ग्रोथ रेट है, इट मीनस कि उत्थे जी बर्थ रेट है या जन्म की दर ज्यादा होएगी। जिस तरह अफ्रीका के कई देश है, भारत के बिहार, उत्तर प्रदेश, उड़ीसा, राजस्थान, ये राज तुसी ला लो, तो इतने जी जन्म दर ज्यादा है एज कंपेयर टू डैथ रेट। इस करके इन्होंने राज्यों की जी जनसंख्या तेजी नाल वाधा हो रहा। सो जनसंख्या तब्दील करने वाले फर्क पाने वाले जेडे ये दो मेन फैक्टर्स है, क्रूड बर्थ रेट एंड क्रूड डैथ रेट, वो आप डिस्कस किए हैं। नैक्सट जोड़ा फैक्टर है वह है माइग्रेशन। माइग्रेशन इज अ सोल फैक्टर विच इज रिस्पोंसिबल फॉर द पॉपुलेशन चेंजिस अक्रॉस द वर्ल्ड। पूरी दुनिया के अंदर जी जनसंख्या चेंज करने के जरा माइग्रेशन बड़ा महत्वपूर्ण भूमिका निभा। सो माइग्रेशन की है, किसी भी एक थान तो दूजे थान तक जो कोई पॉपुलेशन मूव करेगी जाएगी तो उन्होंने असी माइग्रेशन कहवा। सो माइग्रेशन जी असी टेंपरेरी भी हो सकती है, ये परमानेंट भी हो सकती है। लोग परमानेंटली अपना घर छड़ के, अपना शहर छड़ के दूसरे राज विच, दूसरे स्टेट दे विच मूव कर सकते हैं। जिस तरह कोई साडा पंजाबी भरा जिहड़ा है वह इत्थों माइग्रेट होकर स्थान परिवर्तन करके हमेशा लिए यूरोप के किसी मुल्क दे विच, ऑस्ट्रेलिया दे विच, कैनेडा या अमेरिका सैटल हो गया परमानेंटली, दैट इज योर परमानेंट माइग्रेशन। इट कैन बी टेंपरेरी ऑल्सो कि साडा कोई सेंटरा जिहड़ा है वह दिल्ली, भारत के किसी होर शहर दे विच थोड़े समय वास्ते, जब तक उहदी नौकरी है वह नौकरी करन गया और जदों उहदा नौकरी का पीरियड खत्म हो जाता है वापस अपने घर आ जाता है, या फिर स्टूडेंट्स अगर पढ़ाई करन कि
ਕਿਸੇ ਕਾਲਜ ਕਿਸੇ ਯੂਨੀਵਰਸਿਟੀ ਚ ਦਾਖਲਾ ਲੈ ਲੈਂਦੇ ਆ ਦੂਰ ਤਾਂ ਉਹ ਆਪਣਾ ਸਟੱਡੀ ਪੂਰੀ ਹੋਣ ਤੋਂ ਬਾਅਦ ਵਾਪਿਸ ਆ ਜਾਂਦੇ ਉਹਨੂੰ ਅਸੀਂ ਟੈਂਪਰੇਰੀ ਮਾਈਗ੍ਰੇਸ਼ਨ ਕਹਿੰਦੇ ਹਾਂ ਇਸੇ ਤਰ੍ਹਾਂ ਮੌਸਮੀ ਮਾਈਗ੍ਰੇਸ਼ਨ ਵੀ ਹੁੰਦੀ ਆ ਮੌਸਮੀ ਤਬਦੀਲੀ ਮਾਈਗ੍ਰੇਸ਼ਨ ਜਿਹੜੀ ਆ ਮੌਸਮੀ ਸਥਾਨਾਂਤਰਣ ਜਿਸ ਤਰ੍ਹਾਂ ਇਸ ਵਕਤ ਭਾਰਤ ਚ ਪੈਡੀ ਸੀਜ਼ਨ ਹੈ ਝੋਨੇ ਦਾ ਸੀਜ਼ਨ ਹੈ ਤੇ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਜ਼ਦੂਰ ਹੈ ਹਾਲਾਂਕਿ ਉਹ ਕੋਰੋਨਾ ਦੇ ਦੌਰ ਦੇ ਵਿੱਚ ਵਾਪਿਸ ਚਲੇ ਗਏ ਸੀਗੇ ਪਰ ਫਿਰ ਉਹ ਵਾਪਿਸ ਆ ਗਏ ਆ ਰਹੇ ਆ ਝੋਨਾ ਲਾਉਣ ਵਾਸਤੇ ਸੋ ਇਹ ਮੌਸਮੀ ਮਾਈਗ੍ਰੇਸ਼ਨ ਹੈ ਜਾਂ ਸੀਜ਼ਨਲ ਮਾਈਗ੍ਰੇਸ਼ਨ ਸੋ ਮਾਈਗ੍ਰੇਸ਼ਨ ਦੇ ਚਾਰ ਪ੍ਰਕਾਰ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਰੂਰਲ ਟੂ ਰੂਰਲ ਰੂਰਲ ਟੂ ਅਰਬਨ ਅਰਬਨ ਟੂ ਅਰਬਨ ਤੇ ਅਰਬਨ ਟੂ ਰੂਰਲ ਯਾਨੀ ਕਿ ਪਿੰਡ ਤੋਂ ਪਿੰਡ ਵੱਲ ਤਾਂ ਜਿਹੜੀ ਆ ਉਹ ਸਥਾਨਾਂਤਰਣ ਜਾਂ ਮਾਈਗ੍ਰੇਸ਼ਨ ਪਿੰਡ ਤੋਂ ਸ਼ਹਿਰ ਵੱਲ ਪਿੰਡ ਸ਼ਹਿਰ ਤੋਂ ਸ਼ਹਿਰ ਵੱਲ ਤੇ ਸ਼ਹਿਰ ਤੋਂ ਪਿੰਡ ਵੱਲ ਤਬਦੀਲੀ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਕੰਮ ਕਰਦੀ ਆ ਉਹ ਹੈ ਪੁਸ਼ ਐਂਡ ਪੁਲ ਫੈਕਟਰ ਆਪਾਂ ਇੱਕ ਇੱਕ ਕਰਕੇ ਮਾਈਗ੍ਰੇਸ਼ਨ ਨੂੰ ਸਟੱਡੀ ਕਰਾਂਗੇ ਤੇ ਜਿਹੜੇ ਪਰੇ ਤਕਵੇਂ ਜਾਂ ਪੁਸ਼ ਫੈਕਟਰ ਆ ਉਹ ਕਿਹੜੇ ਕਿਹੜੇ ਆ ਕਿਸੇ ਵੀ ਇਲਾਕੇ ਦੀ ਜਨਸੰਖਿਆ ਦੇ ਵਿੱਚੋਂ ਜਦੋਂ ਲੋਕ ਮਾਈਗ੍ਰੇਟ ਕਰਨਗੇ ਤਾਂ ਕੁਛ ਪੁਸ਼ ਫੈਕਟਰ ਜਿਹੜੇ ਉਹ ਕੰਮ ਕਰਦੇ ਉਹ ਕਿਹੜੇ ਕਿਹੜੇ ਆ ਕਿ ਸੇਵਾਵਾਂ ਦੀ ਕਮੀ ਮੈਡੀਕਲ ਸੇਵਾਵਾਂ ਪੜ੍ਹਾਈ ਅਗਰ ਕਾਲਜ ਸਕੂਲ ਨਹੀਂ ਹੈ ਚੰਗੇ ਬਿਹਤਰ ਤਾਂ ਲੋਕੀ ਉੱਥੋਂ ਮੂਵ ਕਰ ਜਾਣਗੇ ਨਿਕਲ ਜਾਣਗੇ ਨੌਕਰੀਆਂ ਅਗਰ ਨਹੀਂ ਹਨ ਬੇਰੁਜ਼ਗਾਰੀ ਦੀ ਦਰ ਜ਼ਿਆਦਾ ਹੈ ਕਿਸੇ ਇਲਾਕੇ ਵਿੱਚ ਨੌਕਰੀਆਂ ਦੀ ਓਪਰਚੁਨਿਟੀਜ਼ ਨਹੀਂ ਹੈ ਹੁਣ ਤੁਸੀਂ ਦੇਖੋ ਉੜੀਸਾ ਬਿਹਾਰ ਛੱਤੀਸਗੜ੍ਹ ਰਾਜਸਥਾਨ ਉੱਤਰ ਪ੍ਰਦੇਸ਼ ਇਹਨਾਂ ਇਲਾਕਿਆਂ ਤੋਂ ਲੋਕ ਕਿਉਂ ਮਹਾਰਾਸ਼ਟਰ ਤਾਮਿਲਨਾਡੂ ਕਰਨਾਟਕ ਜਾਂ ਪੰਜਾਬ ਜਾਂ ਦਿੱਲੀ NCR ਰੀਜਨ ਜਾਂ ਹਰਿਆਣਾ ਗੁੜਗਾਓਂ ਇੱਥੇ ਕਿਉਂ ਮੂਵ ਕੀਤੇ ਕਿਉਂਕਿ ਉਹਨਾਂ ਦੇ ਆਪਣੇ ਰਾਜਾਂ ਦੇ ਵਿੱਚ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਓਪਰਚੁਨਿਟੀਜ਼ ਨਹੀਂ ਹੈਗੀਆਂ ਤੇ ਰੋਟੀ ਤੇ ਹਰ ਇੱਕ ਨੇ ਖਾਣੀ ਇਸ ਲਈ ਲੋਕ ਆਪਣਾ ਘਰ ਬਾਰ ਛੱਡ ਕੇ ਆਪਣਾ ਰਾਜ ਛੱਡ ਕੇ ਆਪਣੀ ਸਟੇਟ ਛੱਡ ਕੇ ਇਹਨਾਂ ਸਟੇਟਾਂ ਵੱਲ ਮੂਵ ਕਰ ਜਾਂਦੇ ਤਾਂ ਕਿ ਉਹ ਚੰਗੀ ਕਮਾਈ ਕਰ ਸਕਣ ਥੋੜੀ ਬਹੁਤ ਆਪਣੇ ਪਰਿਵਾਰ ਦੀ ਬਿਹਤਰੀ ਵਾਸਤੇ ਕੰਮ ਕਰ ਸਕਣ ਸੋ ਬੇਰੁਜ਼ਗਾਰੀ ਇੱਕ ਬੜਾ ਵੱਡਾ ਪੁਸ਼ ਫੈਕਟਰ ਹੈ ਦੈਨ ਉਸ ਤੋਂ ਬਾਅਦ ਹੈ ਕਿ ਅਗਰ ਕੋਈ ਸੋਸ਼ਲ ਅਨਰੈਸਟ ਹੈ ਅਗਰ ਕਿਸੇ ਇਲਾਕੇ ਦੇ ਵਿੱਚ ਤੁਸੀਂ ਦੇਖੋ ਕਿ ਜੰਮੂ ਕਸ਼ਮੀਰ ਦੇ ਵਿੱਚ ਇਨਸਰਜੈਂਸੀ ਹੈ ਦਾ ਜਿਹੜਾ ਦੌਰ ਚੱਲ ਰਿਹਾ ਹੈ ਮੇਘਾਲਿਆ ਮਿਜ਼ੋਰਮ ਦੇ ਵਿੱਚ ਸੋਸ਼ਲ ਅਨਰੈਸਟ ਹੈ ਇਸ ਵਕਤ ਚੱਲ ਰਹੀ ਹੈ ਨੈਕਸਲਾਈਟ ਪ੍ਰੋਬਲਮ ਬਹੁਤ ਜ਼ਿਆਦਾ ਆ ਭਾਰਤ ਦੇ ਕਈ ਰਾਜਾਂ ਦੇ ਵਿੱਚ ਸੋ ਇਹੋ ਜਿਹੀ ਜਗ੍ਹਾ ਦੇ ਉੱਪਰ ਲੋਕ ਰਹਿਣਾ ਪਸੰਦ ਨਹੀਂ ਕਰਦੇ ਦਿਸ ਇਜ਼ ਅ ਪੁਸ਼ ਫੈਕਟਰ ਬਿਗੈਸਟ ਪੁਸ਼ ਫੈਕਟਰ ਜੋ ਨੈਕਸਲਾਈਟ ਪ੍ਰੋਬਲਮ ਹੈ ਉਹਦੇ ਬਾਰੇ ਸਾਡੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀਗਾ ਕਿ ਇਟ ਇਜ਼ ਅ ਬਿਗੈਸਟ ਥ੍ਰੈਟ ਟੂ ਦਾ ਇੰਟਰਨਲ ਸਿਕਿਉਰਿਟੀ ਆਫ ਇੰਡੀਆ ਸੋ ਦੈਨ ਪੂਅਰ ਟਰਾਂਸਪੋਰਟ ਲਿੰਕ ਅਗਰ ਆਵਾਜਾਈ ਦੇ ਸਾਧਨ ਨਹੀਂ ਹੈਗੇ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਜਾਂ ਉੱਤਰਾਖੰਡ ਜਾਂ ਜੰਮੂ ਕਸ਼ਮੀਰ ਦੇ ਇਲਾਕੇ ਆ ਕਿਉਂਕਿ ਟਰਾਂਸਪੋਰਟੇਸ਼ਨ ਨਹੀਂ ਹੈ ਸਮਾਨ ਮਹਿੰਗਾ ਪਹੁੰਚਦਾ ਹੈ ਦੇਰੀ ਨਾਲ ਪਹੁੰਚਦਾ ਅਗਰ ਮੌਸਮ ਖਰਾਬ ਹੋ ਜਾਏ ਤਾਂ ਸਮਾਨ ਪਹੁੰਚਦਾ ਨਹੀਂ ਹੈ ਇਹ ਵੀ ਪੁਸ਼ ਫੈਕਟਰ ਹੈ ਕੋਈ ਨੈਚੁਰਲ ਡਿਜ਼ਾਸਟਰ ਆ ਜੇ ਜਿਸ ਤਰ੍ਹਾਂ 2013 ਦੇ ਵਿੱਚ ਹਿਮਾਲੀਅਨ ਸੁਨਾਮੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉੱਤਰਾਖੰਡ ਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਫਲੱਡ ਆਉਣ ਦੀ ਵਜ੍ਹਾ ਦੇ ਨਾਲ ਕਿੰਨੇ ਲੋਕ ਚਿੰਤਾ ਹੀ ਟੱਪੇ ਗਏ ਜ਼ਮੀਨ ਦੇ ਵਿੱਚ ਇਹੋ ਜਿਹੀ ਜਗ੍ਹਾ ਦੇ ਉੱਪਰ ਕੋਈ ਰਹਿਣਾ ਵੀ ਪਸੰਦ ਨਹੀਂ ਕਰੇਗਾ ਕਿ ਕਦੀ ਵੀ ਕੋਈ ਦੁਰਘਟਨਾ ਕੋਈ ਮੌਸਮੀ ਆਫਤ ਆ ਸਕਦੀ ਹੈ ਸੁਨਾਮੀ ਹੋ ਗਈ ਸੋ ਜੋ 2004 ਦੇ ਵਿੱਚ ਆਈ ਸੀ ਸੋ ਇਹ ਪੁਸ਼ ਫੈਕਟਰ ਹੈ ਵਾਰ ਲੱਗ ਜੇ ਕੋਈ ਲੜਾਈ ਲੱਗ ਜੇ ਜਾਂ ਖਾਣ ਪੀਣ ਦੀਆਂ ਵਸਤੂਆਂ ਦੀ ਕਮੀ ਹੋ ਜਾਏ ਸਰ ਲੋਕੀ ਮੂਵ ਕਰ ਜਾਂਦੇ ਇਹ ਹੋ ਗਏ ਤੁਹਾਡੇ ਪੁਸ਼ ਫੈਕਟਰ ਦੂਸਰਾ ਹੈ ਪੁਲ ਫੈਕਟਰ ਕਿ ਕੋਈ ਕਿਹੜੇ ਫੈਕਟਰ ਹੈ ਜਿਹੜੇ ਜਨਸੰਖਿਆ ਨੂੰ ਆਪਣੇ ਵੱਲ ਖਿੱਚਦੇ ਆ ਸਭ ਤੋਂ ਪਹਿਲਾਂ ਤੇ ਜੋ ਅਸੀਂ ਪੁਸ਼ ਫੈਕਟਰ ਕੀਤੇ ਉਹਦੇ ਉੱਤੇ ਲੈ ਲਓ ਕਿ ਸਰਵਿਸਿਸ ਸਕੂਲ ਕਾਲਜ ਰੀਕ੍ਰੀਏਸ਼ਨ ਸਿਨੇਮਾ ਪਾਰਕ ਜ਼ਿਆਦਾ ਕਿਸੇ ਇਲਾਕੇ ਦੇ ਵਿੱਚ ਸਾਫ਼ ਸੁਥਰਾ ਵਾਤਾਵਰਨ ਹੈ ਜਿਸ ਤਰ੍ਹਾਂ ਚੰਡੀਗੜ੍ਹ ਮੋਹਾਲੀ ਹੈ ਪੰਜਾਬ ਦੇ ਵਿੱਚ ਬੈਟਰ ਜੋਬ ਓਪਰਚੁਨਿਟੀਜ਼ ਜਾਂ ਨੌਕਰੀਆਂ ਜ਼ਿਆਦਾ ਮਿਲ ਰਹੀਆਂ ਵਾ ਐਂਟਰਟੇਨਮੈਂਟ ਫੈਸਿਲਿਟੀ ਜ਼ਿਆਦਾ ਆ ਚੰਡੀਗੜ੍ਹ ਲੋਕੀ ਰਹਿਣਾ ਕਿਉਂ ਪਸੰਦ ਕਰਦੇ ਉੱਥੇ ਸੁਪਨਾ ਝੀਲ ਹੈ ਉੱਥੇ 17 ਸੈਕਟਰ ਹੈ ਉੱਥੇ ਅਲੈਂਟਾ ਮਾਲ ਹੈ ਰੋਜ਼ ਗਾਰਡਨ ਹੈ ਰੌਕ ਗਾਰਡਨ ਹੈ ਹਰ ਇੱਕ ਸੈਕਟਰ ਦੇ ਵਿੱਚ ਪਾਰਕ ਹੈ ਸਾਫ਼ ਸੁਥਰੀ ਆਬੋਹਵਾ ਹੈ ਸੋ ਲੋਕ ਰਹਿਣਾ ਪਸੰਦ ਕਰਦੇ ਆ ਦੈਟ ਇਜ਼ ਅ ਪੁਲ ਫੈਕਟਰ ਟਰਾਂਸਪੋਰਟੇਸ਼ਨ ਲਿੰਕ ਬੜੇ ਅੱਛੇ ਆ ਵੱਡੇ ਸ਼ਹਿਰਾਂ ਦੇ ਵਿੱਚ ਟਰਾਂਸਪੋਰਟੇਸ਼ਨ ਦੀ ਫੈਸਿਲਿਟੀ ਜ਼ਿਆਦਾ ਹੈ ਦਿੱਲੀ ਦੇ ਵਿੱਚ ਮੈਟਰੋ ਲੋਕਲ ਬੱਸ ਔਰ ਹੋਰ ਫੈਸਿਲਿਟੀਜ਼ ਕਾਫੀ ਆ ਜੀਣ ਦੀਆਂ ਜਿਹੜੀਆਂ ਹਾਲਾਤ ਅੱਛੇ ਆ ਫੈਮਿਲੀ ਲਿੰਕ ਤੁਹਾਡੇ ਅੱਛੇ ਹੋ ਸੋ ਇਹ ਸਾਰੇ ਹੋ ਕੇ ਤੁਹਾਡੇ ਪੁਲ ਫੈਕਟਰ ਸੋ ਜਦੋਂ ਵੀ ਕੋਈ ਬੰਦਾ ਰੂਰਲ ਟੂ ਰੂਰਲ ਮਾਈਗ੍ਰੇਟ ਕਰੇਗਾ ਉਹ ਅਗਰੇਰੀਅਨ ਜਿਹੜੀ ਇਕਾਨਮੀ ਹੈ ਜਿਸ ਤਰ੍ਹਾਂ ਭਾਰਤ ਹੈ ਜਿਹੜੀ ਵੀ ਦੇਸ਼ ਦੇ ਵਿੱਚ ਇਕਾਨਮੀ ਅਗਰੇਰੀਅਨ ਹੈ ਖੇਤੀਬਾੜੀ ਨਾਲ ਸੰਬੰਧਿਤ ਹੈ ਉੱਥੇ ਲੋਕੀ ਇੱਕ ਪਿੰਡ ਛੱਡ ਕੇ ਦੂਸਰੇ ਪਿੰਡ ਮੂਵ ਕਰਨਗੇ ਪਿੰਡ ਤੋਂ ਸ਼ਹਿਰ ਵੱਲ ਜਿਹੜੀ ਤਬਦੀਲੀ ਆ ਰੂਰਲ ਟੂ ਅਰਬਨ ਉਹ ਮੈਕਸੀਮਮ ਹੈ ਇਹ ਹਮੇਸ਼ਾ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈ ਜਿਸ ਤਰ੍ਹਾਂ ਭਾਰਤ ਹੈ ਉਹਦੇ ਉੱਤੇ ਜ਼ਿਆਦਾ ਹੋਏਗੀ ਫਿਰ ਲੋਕੀ ਪਿੰਡਾਂ ਦੇ ਵਿੱਚ ਘੱਟ ਓਪਰਚੁਨਿਟੀਜ਼ ਦੀ ਵਜ੍ਹਾ ਦੇ ਨਾਲ ਨੌਕਰੀਆਂ ਘੱਟ ਮਿਲਣ ਨਾਲ ਜਿਹੜੇ ਆ ਉਹ ਆਪਣਾ
ਛੱਡ ਕੇ ਜਿਹੜਾ ਪਿੰਡ ਹੈ ਉਹ ਸ਼ਹਿਰਾਂ ਵੱਲ ਮੂਵ ਕਰ ਰਿਹਾ, ਬੈਟਰ ਓਪਰਚੁਨਿਟੀਜ਼ ਵਾਸਤੇ, ਆਪਣੇ ਬੱਚਿਆਂ ਦੀ ਬਿਹਤਰ ਤਾਲੀਮ ਵਾਸਤੇ ਉਹ ਸ਼ਹਿਰਾਂ 'ਚ ਜਾ ਰਿਹਾ। ਸ਼ਹਿਰ ਤੋਂ ਸ਼ਹਿਰ ਵੱਲ ਜਿਹੜੀ ਮਾਈਗ੍ਰੇਸ਼ਨ ਹੈ ਇਹ ਆਮ ਤੌਰ 'ਤੇ ਜਿਹੜੇ ਡਿਵੈਲਪ ਕੰਟਰੀਜ਼ ਆ ਜਿੱਥੇ ਅਰਬਨਾਈਜੇਸ਼ਨ ਜ਼ਿਆਦਾ ਹੈ, ਸ਼ਹਿਰੀਕਰਨ ਜ਼ਿਆਦਾ ਹੋ ਚੁੱਕਾ ਹੈ, ਜਾਂ ਤੇ ਉੱਥੇ ਪਾਈ ਜਾਂਦੀ ਹੈ। ਭਾਰਤ ਦੇ ਵਿੱਚ ਹਮੇਸ਼ਾ ਇਹ ਜਿਹੜੇ ਕਲਸਟਰ ਹੈ ਸਾਡੇ ਬਿਗੈਸਟ ਇਕਨੋਮਿਕ ਕਲਸਟਰ ਹੈ ਜਿਹੜੇ ਉੱਥੇ ਇਹ ਇਸ ਤਰ੍ਹਾਂ ਦਾ ਟ੍ਰੈਂਡ ਦੇਖਣ ਨੂੰ ਮਿਲਦਾ ਹੈ, ਜਿਸ ਤਰ੍ਹਾਂ ਸੋਨੀਪਤ, ਪਾਨੀਪਤ, ਗੁੜਗਾਓਂ ਜਾਂ ਗੁਰੂਗ੍ਰਾਮ ਜਿਹਦਾ ਨਵਾਂ ਨਾਮ ਹੈ, ਦਿੱਲੀ, ਮੇਰਠ, ਗਾਜ਼ੀਆਬਾਦ, ਦਿੱਲੀ ਐਨਸੀਆਰ ਦੀ ਚੰਦੇ ਆਸ ਪਾਸ ਜਿੰਨੇ ਏਰੀਆਜ਼ ਆ, ਤੁਸੀਂ ਉੱਥੇ ਟ੍ਰੈਂਡ ਦੇਖੋਗੇ ਕਿ ਅਰਬਨ ਟੂ ਅਰਬਨ ਮਾਈਗ੍ਰੇਸ਼ਨ ਹੈ, ਕਿ ਲੋਕੀ ਛੋਟਾ ਸ਼ਹਿਰ ਛੱਡ ਕੇ ਵੱਡੇ ਸ਼ਹਿਰ ਦੇ ਵਿੱਚ ਜਿਹੜਾ ਹੈ ਉਹ ਮੂਵ ਕਰ ਜਾਂਦੇ ਆ। ਅਰਬਨ ਟੂ ਅਰਬਨ ਇੱਦਾਂ ਹੋ ਗਿਆ, ਦੈਨ ਸ਼ਹਿਰ ਤੋਂ ਪਿੰਡ ਵੱਲ ਇਹੋ ਜਿਹੀ ਤਬਦੀਲੀ ਜਿਹੜੀ ਆ ਉਹ ਸਿਰਫ ਡਿਵੈਲਪ ਕੰਟਰੀ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ ਜ਼ਿਆਦਾਤਰ, ਕਿ ਲੋਕੀ ਆਪਣਾ ਸ਼ਹਿਰ ਦਾ ਘਰ ਛੱਡ ਕੇ ਜਿਹੜੀਆਂ ਕੰਜਸਟਡ ਲਾਈਫ ਹੈ, ਪ੍ਰਦੂਸ਼ਣ ਹੈ, ਜਾਂ ਪੀਣ ਵਾਲਾ ਪਾਣੀ ਸਾਫ਼ ਨਹੀਂ ਆ, ਆਬੋ ਹਵਾ ਸਾਫ਼ ਨਹੀਂ ਆ, ਇਹੋ ਜਿਹੀਆਂ ਚੀਜ਼ਾਂ ਦੀ ਤਲਾਸ਼ ਦੇ ਵਿੱਚ ਉਹ ਕਿਸੇ ਰੂਰਲ ਏਰੀਆ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਆਪਣਾ ਘਰ ਬਾਰ ਬਣਾ ਲੈਂਦੇ ਆ, ਜਿੱਥੇ ਉਹ ਸ਼ਾਂਤੀ ਨਾਲ ਦਿਨ ਗੁਜ਼ਾਰ ਸਕਣ। ਇਹੋ ਜਿਹਾ ਟ੍ਰੈਂਡ ਸੈਕਿੰਡ ਵਰਲਡ ਵਾਰ ਤੋਂ ਬਾਅਦ ਤੁਸੀਂ ਦੇਖੋ, ਜਿੰਨੇ ਤਰੱਕੀ ਯਾਫਤਾ ਮੁਲਕ ਹੈ ਦੁਨੀਆਂ ਦੇ, ਅਮੈਰੀਕਾ, ਕੈਨੇਡਾ, ਯੂਰਪ ਦੇ ਕਾਫੀ ਦੇਸ਼ਾਂ ਵਿੱਚ ਇਹ ਵੇਖਣ ਨੂੰ ਮਿਲਿਆ ਸੀ, ਲੋਕੀ ਆਪਣਾ ਸ਼ਹਿਰ ਛੱਡ ਕੇ ਜਿਹੜੇ ਆ ਉਹ ਪਿੰਡਾਂ ਵੱਲ ਮੂਵ ਕਰ ਰਹੇ। ਸੋ ਇਹ ਹੋ ਗਈਆਂ ਤੁਹਾਡੀਆਂ ਚਾਰ ਪ੍ਰਕਾਰ, ਪੁਸ਼ ਐਂਡ ਪੁਲ ਫੈਕਟਰ ਵੀ ਅਸੀਂ ਕਰ ਲਏ। ਦੈਨ ਮਾਈਗ੍ਰੇਸ਼ਨ ਦੇ ਕੁਝ ਹੋਰ ਵੀ ਫੈਕਟਰ ਹੈ ਜਿਹੜੇ ਆਪਾਂ ਸਟੱਡੀ ਕਰ ਰਹੇ ਹਾਂ, ਕਿ ਕਿਹੜੇ ਕਿਹੜੇ ਆ ਆਰਥਿਕ ਕਾਰਕ, ਕਿਹੜੇ ਕਿਹੜੇ ਆ, ਇਹਨਾਂ ਨੂੰ ਸ਼ਾਰਟ ਦੇ ਵਿੱਚ ਆਪਾਂ ਸਟੱਡੀ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਆ, ਕਿਸੇ ਇਲਾਕੇ ਦੇ ਆਮ ਹਾਲਾਤ ਜਿਹੜੇ ਆ ਕਿਸ ਤਰ੍ਹਾਂ ਦੇ ਆ, ਨੌਕਰੀਆਂ ਮਿਲ ਰਹੀਆਂ ਜਾਂ ਨਹੀਂ, ਚੰਗੀ ਖੇਤੀਯੋਗ ਜ਼ਮੀਨ ਹੈ ਜਾਂ ਨਹੀਂ, ਜ਼ਮੀਨ ਦੀ ਮਾਲਕੀ ਦਾ ਅਧਿਕਾਰ ਕਿਸਾਨਾਂ ਕੋਲ ਹੈਗਾ ਜਾਂ ਨਹੀਂ, ਰੁਜ਼ਗਾਰ ਦੇ ਮੌਕੇ ਕਿੰਨੇ ਆ, ਨੌਕਰੀਆਂ ਮਿਲ ਰਹੀਆਂ ਆ, ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀ, ਜਿਸ ਤਰ੍ਹਾਂ ਲੋਕਾਂ ਦੀ ਤਾਲੀਮ ਹੈ, ਜਿਸ ਤਰ੍ਹਾਂ ਲੋਕਾਂ ਦੀ ਐਜੂਕੇਸ਼ਨ ਹੈ, ਕੁਆਲੀਫਿਕੇਸ਼ਨ ਹੈ, ਕੀ ਉਹਨਾਂ ਨੂੰ ਉਹਨਾਂ ਦੇ ਲੈਵਲ ਦੀ ਨੌਕਰੀ ਮਿਲ ਰਹੀ ਹੈ, ਦਿਸ ਇਜ਼ ਵੈਰੀ ਇੰਪੋਰਟੈਂਟ। ਫਿਰ ਕਿਸੇ ਇਲਾਕੇ ਦੇ ਵਿੱਚ ਜਿਹੜੇ ਆਵਾਜਾਈ ਦੇ ਸਾਧਨ ਵਿਕਸਿਤ ਹੈ, ਦੈਨ ਸੋਸ਼ਲ ਕਾਰਨ ਜਿਹੜੇ ਆ ਉਹ ਕਿਹੜੇ ਕਿਹੜੇ, ਇਹਨਾਂ ਦੇ ਵਿੱਚ ਜਿਹੜਾ ਔਰਤਾਂ ਆ ਉਹਨਾਂ ਦੀਆਂ ਮੈਰਿਜਸ ਜਾਂ ਉਹਨਾਂ ਦੀ ਵਿਆਹ ਸ਼ਾਦੀ ਜਿਹੜੀ ਉਹ ਬੜਾ ਵੱਡਾ ਡਿਟਰਮਿਨ ਰੋਲ ਅਦਾ ਕਰਦੀ ਆ। ਜਦੋਂ ਵੀ ਸਾਡੇ ਸਮਾਜ ਦੇ ਵਿੱਚ, ਭਾਰਤ ਦੇ ਸਮਾਜ ਵਿੱਚ ਧੀਆਂ ਦੀ ਵਿਆਹ ਹੋ ਜਾਂਦੇ ਆ ਤੇ ਉਹਨਾਂ ਨੂੰ ਆਪਣਾ ਪੇਕਿਆਂ ਦਾ ਘਰ ਛੱਡ ਕੇ ਤੇ ਆਪਣੇ ਸਹੁਰਿਆਂ ਦੇ ਘਰ ਜਿਹੜਾ ਜਾਣਾ ਪੈਂਦਾ ਹੈ। ਸੋ ਇਹ ਇੱਕ ਬੜਾ ਵੱਡਾ ਫੈਕਟਰ ਹੈ ਕੁੜੀਆਂ ਦੀ ਜਿਹੜੀ ਆ ਉਹ ਮਾਈਗ੍ਰੇਸ਼ਨ ਕਰਨ ਵਾਸਤੇ। ਇਸ ਤੋਂ ਇਲਾਵਾ ਕਿਸੇ ਇਲਾਕੇ ਦੇ ਵਿੱਚ ਧਾਰਮਿਕ ਆਜ਼ਾਦੀ ਹੈ ਕਿ ਲੋਕ ਜਿਹੜੇ ਆ ਉਹਨਾਂ ਨੂੰ ਆਪਣਾ ਧਰਮ ਵੀ ਜਿਹੜਾ ਉਹ ਅਕੀਦਿਆਂ ਦਾ ਜਿਹੜਾ ਉਹ ਪਾਲਣਾ ਕਰਨ ਦੇ ਵਿੱਚ ਅਗਰ ਕੋਈ ਇੰਟਰਫੇਅਰੈਂਸ ਹੈ ਸਟੇਟ ਵੱਲੋਂ ਤਾਂ ਲੋਕੀ ਉੱਥੇ ਰਹਿਣਾ ਪਸੰਦ ਨਹੀਂ ਕਰਨਗੇ। ਧਾਰਮਿਕ ਆਜ਼ਾਦੀ ਜਿਹੜਾ ਰਿਲੀਜੀਅਸ ਫਰੀਡਮ ਉਹ ਬੜੀ ਇੰਪੋਰਟੈਂਟ ਹੈ। ਭਾਰਤ ਦੇ ਸੰਵਿਧਾਨ ਦੇ ਵਿੱਚ ਆਰਟੀਕਲ 25 ਤੋਂ ਲੈ ਕੇ ਜਿਹੜੇ ਆਰਟੀਕਲ ਤੁਸੀਂ ਦੇਖੋ ਕਿ 30-31 ਹੈ ਉਹ ਸਾਰੀ ਧਾਰਮਿਕ ਆਜ਼ਾਦੀ ਨਾਲ ਡੀਲ ਕਰਦੇ ਕਿ ਭਾਰਤ ਦੇ ਵਿੱਚ ਹਰ ਇੱਕ ਇਨਸਾਨ ਨੂੰ ਕੋਈ ਵੀ ਧਰਮ ਅਪਣਾਉਣ, ਉਸ ਧਰਮ ਦਾ ਜਿਹੜਾ ਉਹ ਪ੍ਰਚਾਰ ਕਰਨ, ਉਸ ਧਰਮ ਦੇ ਨਾਂ ਦੇ ਉੱਪਰ ਅਦਾਰੇ ਖੋਲਣ ਦੇ ਵਿੱਚ, ਸਕੂਲ ਕਾਲਜਿਸ ਖੋਲਣ ਦੇ ਵਿੱਚ ਪੂਰੀ ਪੂਰੀ ਆਜ਼ਾਦੀ ਆ। ਸੋ ਲੋਕੀ ਉੱਥੇ ਰਹਿਣਾ ਜਿਹੜਾ ਜ਼ਰੂਰ ਪਸੰਦ ਕਰਦੇ। ਦੈਨ ਕਮਸ ਕੋਈ ਅਗਰ ਜੰਗ ਜਾਂ ਡਰ ਦਾ ਮਾਹੌਲ ਹੈ, ਸੀਰੀਆ ਦੀ ਆਪਾਂ ਉਦਾਹਰਣ ਦਿੱਤੀ ਸੀ, ਵੈਸਟ ਬੈਂਕ ਜਾਂ ਪੈਲਸਟਾਈਨ ਔਰ ਇਜ਼ਰਾਈਲ ਦੇ ਵਿੱਚ ਆਪਸ ਦੇ ਵਿੱਚ ਤੁਸੀਂ ਦੇਖੋਗੇ ਕਿੰਨਾ ਪੁਰਾਣਾ ਝਗੜਾ ਚੱਲਦਾ ਆ ਗਿਆ। ਇਹੋ ਜਿਹੇ ਇਲਾਕਿਆਂ ਦੇ ਵਿੱਚ ਲੋਕ ਰਹਿਣਾ ਨਹੀਂ ਪਸੰਦ ਕਰਨਗੇ। ਚੀਨ ਔਰ ਭਾਰਤ ਦੀ ਜਿਹੜੀ ਇਸ ਵਕਤ ਆਪਸ ਦੇ ਵਿੱਚ ਜੋ ਤਾਲੁਕਾਤ ਸਹੀ ਨਹੀਂ ਚੱਲ ਰਹੇ, ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਆ ਕੇ, ਗਲਵਾਨ ਵੈਲੀ ਦੇ ਵਿੱਚ ਆ ਕੇ, ਔਰ ਜਿਹੜਾ ਸਾਡਾ ਪੈਂਗੋਂਗ ਸੋ ਲੇਕ ਹੈ ਔਰ ਫਿੰਗਰ ਫੋਰ ਏਰੀਆ, ਉੱਥੋਂ ਤੱਕ ਉਹਨਾਂ ਨੇ ਨਜਾਇਜ਼ ਜਿਹੜਾ ਆਪਣੀਆਂ ਫੋਰਸਿਸ ਨੂੰ ਜਿਹੜਾ ਉਹ ਉੱਥੇ ਕਬਜ਼ਾ ਕਰ ਲਿਆ। ਭਾਰਤ ਸਰਕਾਰ ਦੇ ਯਤਨਾਂ ਦੀ ਵਜ੍ਹਾ ਦੇ ਨਾਲ, ਡਿਪਲੋਮੈਸੀ ਔਰ ਆਰਮੀ ਦੇ ਯਤਨਾਂ ਨਾਲ ਹੁਣ ਚੀਨ ਦੀ ਜਿਹੜੀਆਂ ਫੌਜਾਂ ਉਹ ਆਪਣੇ ਇਲਾਕੇ 'ਚ ਵਾਪਸ ਜਾ ਰਹੀਆਂ। ਹਾਲਾਂਕਿ ਅਕਸਾਈ ਚੀਨ ਦਾ ਏਰੀਆ ਜਿਹੜਾ ਆ ਭਾਰਤ ਦਾ, ਤੁਸੀਂ ਦੇਖੋ ਕਿ ਉਹ 1962 ਦੇ ਵਿੱਚ ਨਜਾਇਜ਼ ਤਰੀਕੇ ਨਾਲ ਚੀਨ ਨੇ ਆਪਣੇ ਕਬਜ਼ੇ 'ਚ ਕਰ ਲਿਆ ਸੀਗਾ। ਔਰ ਉਸ ਵਕਤ ਸਾਡੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀਗਾ ਕਿ ਨੋਟ ਈਵਨ ਏ ਬਲੇਡ ਆਫ ਗ੍ਰਾਸ ਗ੍ਰੋ ਦੇਅਰ। ਸੋ ਉਹ ਇਲਾਕਾ ਬੜਾ ਇਨਹੋਸਪਿਟੇਬਲ ਹੈ, ਟੈਂਪਰੇਚਰ ਬਹੁਤ ਘੱਟ ਹੈ, -40 ਡਿਗਰੀ ਟੈਂਪਰੇਚਰ ਹੈ, -50 ਡਿਗਰੀ ਟੈਂਪਰੇਚਰ ਹੈ। ਇਹੋ ਜਿਹੇ ਇਲਾਕਿਆਂ ਵਿੱਚ ਵੀ ਸਾਡੀਆਂ ਫੋਰਸਿਸ ਜਿਹੜੀਆਂ ਆ ਉਹ ਉੱਥੇ ਚੀਨੀ ਸੈਨਿਕਾਂ ਦਾ ਮੁਕਾਬਲਾ ਕਰਦੇ ਪਏ, ਉੱਥੇ ਲੋਕ ਨਹੀਂ ਰਹਿਣਗੇ, ਲੋਕੀ ਰਹਿਣਾ ਪਸੰਦ ਨਹੀਂ ਕਰਨਗੇ। ਕਾਰਗਿਲ ਦਾ ਏਰੀਆ ਹੈ ਜਾਂ ਜਿਹੜਾ ਏਰੀਆ ਪਾਕਿਸਤਾਨ ਦੀ LOC ਦੇ ਨਾਲ ਲੱਗਦਾ ਹੈ, ਲੋਕ ਉੱਥੇ ਨਹੀਂ ਰਹਿਣਗੇ ਕਿਉਂਕਿ ਜੰਗ ਦਾ ਡਰ ਦਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ। ਇਵਨ ਪੰਜਾਬ ਦੇ ਜਿਹੜੇ ਪਿੰਡ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਆ,
ਉੱਥੇ ਤੁਸੀਂ ਦੇਖੋ ਕਿ ਜਨਸੰਖਿਆ ਬਹੁਤ ਘੱਟ ਹੈ, ਅੱਛੀ ਹੈ, ਪਰਸਨਲ ਫਰੀਡਮ ਬੜੀ ਜ਼ਰੂਰੀ ਹੈ, ਨਿੱਜੀ ਆਜ਼ਾਦੀ, ਔਰ ਇਸ ਤੋਂ ਉੱਪਰ ਜਿਹੜਾ ਹੈ ਸਰਕਾਰੀ ਨੀਤੀਆਂ, ਗਵਰਨਮੈਂਟ ਪਾਲਿਸੀ ਬਹੁਤ ਵੱਡਾ ਰੋਲ ਕਰਦਾ। आवाज नहीं आ रही डॉक्टर साहब। हेलो मोहाली ये क्षेत्र विकसित किए गए ताकि चंडीगढ़ के पॉपुलेशन का प्रेशर सैटेलाइट टाउन बनाया, दिल्ली की पॉपुलेशन घटाने वास्ते दिल्ली एनसीआर रीजन विकसित किया गया। सो ये डेमोग्राफिक फैक्टर है पॉपुलेशन जो अपना स्थान कर रहे हैं जिस तरह कोई इंसान नौकरी मिल गई, ਕੋਈ ਇਨਸਾਨ ਪਟਿਆਲੇ ਤੋਂ ਚੰਡੀਗੜ੍ਹ ਚਲਾ ਗਿਆ, ਉੱਥੇ ਆਪਣਾ ਕਾਰੋਬਾਰ ਬਣਾ ਲਿਆ ਕਿਉਂਕਿ ਉੱਥੇ ਬੈਟਰ ਅਪਰਚੁਨਿਟੀ ਸੀਗੀਆਂ। ਦੂਸਰੀ ਤਰ੍ਹਾਂ ਦੀ ਜਿਹੜੀ ਮਾਈਗ੍ਰੇਸ਼ਨ ਹੈ ਉਹ ਹੈ ਇੰਟਰ ਸਟੇਟ ਮਾਈਗ੍ਰੇਸ਼ਨ, ਦੋ ਰਾਜਾਂ ਦੇ ਦਰਮਿਆਨ ਕਿ ਕੋਈ ਸ਼ਖਸ ਜਿਹੜਾ ਹੈ ਪੰਜਾਬ ਛੱਡ ਕੇ ਅਤੇ ਬੈਂਗਲੁਰੂ ਚਲਾ ਗਿਆ, ਉੱਥੋਂ ਨੂੰ ਅੱਛੀ ਜਾਬ ਵਧੀਆ ਪੇ ਸਕੇਲ ਮਿਲ ਗਿਆ ਅਤੇ ਉੱਥੇ ਮੂਵ ਕਰ ਗਿਆ, ਜਾਂ ਕੋਈ ਬੰਦਾ ਜਿਹੜਾ ਉਹ ਆਪਣਾ ਜਿਹੜਾ ਹੈ ਰਾਜ ਛੱਡ ਕੇ ਪੰਜਾਬ ਛੱਡ ਕੇ ਅਤੇ ਉਹ ਦਿੱਲੀ 'ਚ ਜਾ ਕੇ ਸੈਟਲ ਹੋ ਗਿਆ, कानपुर जाके सेटल हो गया, मुंबई जाके सेटल हो गया। सो दिस इज योर इंटर स्टेट माइग्रेशन बिटवीन द टू स्टेट। तीसरे तरह की जी माइग्रेशन है वो है इंटरनेशनल माइग्रेशन, अंतरराष्ट्रीय या कौमांतरी स्थान बदली के लोग अपना मुल्क छड के देश छड के पर अमेरिका यूरोप ऑस्ट्रेलिया के देशों के सैटल हो जाना, दैट इज योर इंटरनेशनल माइग्रेशन। सो तीन तरह की असं माइग्रेशन ये भी स्टडी कर ली, इंटर स्टेट राज के अंदर अंदर इंटरस्टेट होगी, इंटरस्टेट दो राज्यों के अंदर एक राज छड़ के दूसरे राज, तीसरी इंटरनेशनल माइग्रेशन जी अंतरराष्ट्रीय जिद कोई भी शख्स अपना मुख छड़ के जोड़ा वो किसी होर मुल्क जाके सैटल हो। लैक्चर के एंड में असं करते हैं स्थान बदली के जेडे कि नतीजे होंगे। सो जो माइग्रेशन होंगी है तो काफ़ी ज्यादा असर पैंदे आ किसी इलाके के उपर, अगर कोई इलाका छड के लोग चले जाए तो उस इलाके से की प्रभाव पैदा है, जिस इलाके के लोग आके बस गए उस इलाके से की प्रभाव पैदा है। सब तो पहला तो जिहड़ा सैक्स कंपोजिशन दे विच चेंज आउंदी है कि अगर पिंडां दे विचों मेल डोमीनेट पापूलेशन जी माइग्रेट करते तो पिछे जी फीमेल्स रह जांदियां घर दे विच। जिस तरह पंजाब दे विच माझा रीजन तुसीं देखो, माझे दे विच बड़े इस तरह के ਤੁਹਾਨੂੰ ਘਰ ਮਿਲ ਜਾਣਗੇ ਜਿੱਥੇ ਕਿ ਜਿਹੜੇ ਮਰਦ ਹੈ ਉਹ ਕੰਮ ਕਰਨ ਲਈ ਬਾਹਰਲੇ ਮੁਲਕਾਂ ਚਲੇ ਗਏ ਔਰ ਪਿੱਛੇ ਉਹਨਾਂ ਦੇ ਬਜ਼ੁਰਗ ਮਾਂ ਬਾਪ ਔਰ ਉਹਨਾਂ ਦੀਆਂ ਪਤਨੀਆਂ ਔਰ ਬੱਚੇ ਜਿਹੜੇ ਉਹ ਰਹਿ ਜਾਂਦੇ ਆ। ਸ਼ਹਿਰਾਂ ਦੇ ਵਿੱਚ ਆਮ ਤੌਰ ਤੇ ਵੱਡੇ ਸ਼ਹਿਰਾਂ ਵਿੱਚ ਜਿੱਥੇ ਜੋਬ ਓਪਰਚੁਨਿਟੀ ਜ਼ਿਆਦਾ ਤੁਸੀਂ ਦੇਖੋ ਉੱਥੇ ਮੇਲ ਪਾਪੂਲੇਸ਼ਨ ਜਿਹੜੀ ਉਹ ਜ਼ਿਆਦਾ ਹੋਏਗੀ, ਫੀਮੇਲ ਪਾਪੂਲੇਸ਼ਨ ਜਿਹੜੀ ਘੱਟ ਹੋਏਗੀ। ਦੂਸਰਾ ਜਦੋਂ ਕੋਈ ਲੋਕ ਕਿਸੇ ਨਵੇਂ ਇਲਾਕੇ ਜਾ ਕੇ ਵੱਸ ਜਾਂਦੇ ਉੱਥੋਂ ਦੀ ਜਨਸੰਖਿਆ ਬੜੀ ਤੇਜ਼ੀ ਨਾਲ ਵੱਧਦੀ ਆ, ਠੀਕ ਹੈ। ਸੋ ਜਦੋਂ ਮੇਲ ਡੋਮੀਨੈਂਟ ਮਾਈਗ੍ਰੇਸ਼ਨ ਹੋ ਜਾਏ, ਲੋਕ ਮਰਦ ਲੋਕ ਜਿਹੜੇ ਆ ਮੇਲ ਪਾਪੂਲੇਸ਼ਨ ਉਹ ਜ਼ਿਆਦਾ ਕਿਸੇ ਇਲਾਕੇ ਚੋਂ ਚਲੀ ਜਾਏ ਤਾਂ ਉੱਥੋਂ ਦੀ ਜਨਮ ਦਰ ਦੇ ਵਿੱਚ ਕਮੀ ਆ ਜਾਏਗੀ, ਬਰਥ ਰੇਟ ਦੇ ਵਿੱਚ ਕਮੀ ਆ ਜਾਏਗੀ ਤੇ ਜਿਸ ਜਗ੍ਹਾ ਤੇ ਉਹ ਜਾ ਕੇ ਵੱਸ ਗਏ ਉੱਥੇ ਦੀ ਸਥਿਤੀ ਬਿਲਕੁਲ ਉਲਟ ਹੋਏਗੀ, ਉੱਥੇ ਜਿਹੜੀ ਆ ਉਹ ਜਨਮ ਦਰ ਜਿਹੜੀ ਆ ਉਹ ਵੱਧ ਜਾਏਗੀ। ਸਮਾਜਿਕ ਨਤੀਜੇ ਕਿਹੜੇ ਆ, ਜਦੋਂ ਵੀ ਮਾਈਗ੍ਰੇਟ ਕਰਦੇ ਆ ਤੇ ਉਹ ਨਵੀਂ ਟੈਕਨੋਲੋਜੀ ਲੋਕ ਲੈ ਕੇ ਆਉਂਦੇ ਆ, ਉਹ ਫੈਮਿਲੀ ਪਲੈਨਿੰਗ ਦੇ ਨਵੇਂ ਤਰੀਕੇ ਅਪਣਾਉਂਦੇ, ਸੋਚ ਦੇ ਵਿੱਚ ਅੰਤਰ ਆਉਂਦਾ ਹੈ, ਔਰਤਾਂ ਦੀ ਸਿੱਖਿਆ ਦੇ ਪ੍ਰਤੀ ਲੋਕਾਂ ਦਾ ਜਿਹੜਾ ਵਿਚਾਰ ਆ ਉਹ ਖੁੱਲਦਾ ਆ, ਰੈਸ਼ਨਲ ਥਿੰਕਿੰਗ ਹੋ ਜਾਂਦੀ ਹੈ। ਸਥਾਨ ਬਦਲੀ ਨਾਲ ਦੋ ਸੱਭਿਆਚਾਰ ਜਿਹੜੇ ਆਪਸ ਚ ਮੇਲ ਕਰ ਜਾਂਦੇ ਆ, ਜਿਸ ਤਰ੍ਹਾਂ ਤੁਸੀਂ ਦੇਖੋ ਕਿ ਇਸ ਵਕਤ ਪੰਜਾਬ ਦੇ ਵਿੱਚ ਅਗਰ ਬਿਹਾਰ ਔਰ ਉੱਤਰ ਪ੍ਰਦੇਸ਼ ਦੇ ਲੋਕ ਆ ਕੇ ਰਹਿੰਦੇ ਆ ਤਾਂ ਉਹ ਇੱਥੇ ਛੱਠ ਪੂਜਾ ਜਾਂ ਸਰਸਵਤੀ ਪੂਜਨ ਜਿਹੜਾ ਹੈ ਉਹ ਤੁਹਾਨੂੰ ਆਮ ਵੇਖਣ ਨੂੰ ਮਿਲਦਾ, ਜਦਕਿ ਸਾਡੇ ਪੰਜਾਬ ਦੇ ਸੱਭਿਆਚਾਰ ਦਾ ਇਹ ਹਿੱਸਾ ਨਹੀਂ ਹੈ, ਪਰ ਕਿਉਂਕਿ ਉਹ ਲੋਕਾਂ ਦੇ ਸੱਭਿਆਚਾਰ ਦਾ ਉਹ ਹਿੱਸਾ ਹੈ ਇਸ ਕਰਕੇ ਉਹਦੀ ਉਹ ਪਾਲਣਾ ਕਰਦੇ ਆ। ਫਿਰ ਇਹਦੇ ਕੁਛ ਨੈਗੇਟਿਵ ਅਸਰ ਵੀ ਹੋ ਸਕਦੇ ਆ, ਜਿਵੇਂ ਲੋਕਾਂ ਵਿੱਚ ਉਪਰਾਪਣ ਹੋ ਸਕਦਾ ਹੈ, ਸਮਾਜਿਕ ਖਲਾਅ ਪੈਦਾ ਹੋ ਸਕਦਾ ਹੈ ਲੋਕਾਂ ਦੇ ਵਿੱਚ, ਲੋਕ ਐਕਸੈਪਟ ਨਹੀਂ ਕਰਦੇ ਨਵੀਆਂ ਚੀਜ਼ਾਂ ਨਾਲ।
जुर्म दे विच नशे च वाधा होंदा आ। सो अगर किसी इलाके दे विच मेल पॉपुलेशन ज्यादा चली जाए माइग्रेट करके तो लोगों के उपर बहुत ज्यादा मानसिक और शारीरिक दबाव जरा बहुत ज्यादा पैदा लोगों की जी रोजगार के उपर फर्क पैदा है। जिथे बेहतर रोजगार है लोग उ जाके रोजगार प्राप्त कर लेंगे, जेडे इलाके तो छड़ के जाते हैं उत्थे नैगेटिव इंपैक्ट जरा पैदा है, ब्रेन ड्रेन हो जाती है मुल्कों को। भारत के जेडे लोग है अगर बाहर देश चले जाएंगे पढ़े लिखे तो साड़ी जी तालीम लै चुके लोग है वह उन्होंने कमी हो जाएगी। साडे मुल्क दे विच अच्छे डॉक्टर अच्छे इंजीनियर अच्छे टीचर उन्होंने कमी पैदा हो रही है और हो जा रही है। इस तो अलावा इनवायरमेंट इंपैक्ट बड़ा ज्यादा पैदा है, जो किसी इलाके जनसंख्या ज्यादा चली जाएगी तो उत्थे हैपहैजर्ड ग्रोथ होएगी जी घर की, गैर योजनाबद्ध बिना प्लैनिंग के जो लोग घर बन जाएंगे, गंदियां बस्तियां पैदा होंगे जिस तरह मुंबई दरारी है या होर वे शहर स्लम एरिया वह पैदा हो जाते हैं, पानी की कमी जिहड़ा कूड़ा करकट भी जी बहुत आत हो जाती ज्यादा हो जाते हैं। सो यह सारे फैक्टर जेडे पॉपुलेशन जो इंपैक्ट कर रहे हैं। सो उम्मीद है कि तुम अज की जी इस क्लास के काफ़ी गल् जो क्लीयर हुई। सो मेरी याद में सब रिक्वेस्ट है कि वो एक बार भी कैप्चुलेट कर दें जी टॉपिक हो डिस्कस करने वाले बच्चे जी। सर थैंक यू तेजिंदर सिंह जी, अज जो मैं लगता अपना काफ़ी गलबात।